सबसक्राइब करो निडर आवाज टीवी नू ते ताज़ा वीडियोस पाउन लई बैल दा बटन दबाओ। भिखीविंड विच वापर रही लुटखो दियां वारदातां। दिन दीवी दो औरतां पासों 34,750 रुपए की लुट करके तीन नकाबपोश लटेरे होए फरार। अज दिन ही भिखीविंड अंदर लुटखो अते चोरी दियां वारदातां सामने आ रही हैं, परंतु भिखीविंड पुलिस मूक दर्शक बनी लोगों की हो रही लुट का तमाशा देख रही है। बीते कल पट्टी रोड बस स्टैंड नेड़े मोटरसाइकिल ते सवार होके आए तीन नकाबपोश लटेरियां वालों दो औरतों पासों 34,750 रुपए की लुट करके फरार हो जाने की खबर सामने आई है। अपने नाल हुई लुटखो की वारदात संबंधी जानकारी दिंदियां शीरो पत्नी हरभजन सिंह अते राज कौर पत्नी सरबजीत सिंह वासी पिंड सिधवां ने दस्सिया उन्हां कोल भारत फाइनांस कंपनी के लोन दियां किस्तां दे करीब 34,750 रुपए सन जो कि वह पट्टी विखे जमा करवाउण लई जा रही सन, परंतु जदों पट्टी रोड नेड़े बस स्टैंड पुजियां तां पिछों आए तीन नकाबपोश लटेरियां वालों पैसों वाले लफाफे झपट मार के फरार हो गए। उन्होंने दस्सिया कि यह घटना बीती कल 3:30 बजे की है। की नाम है? शीरो। की गलबात हुई जिहड़ी तुहाडे नाल लुट होई है? अहीं किश्तां दे पैसे भाजी लेके तुरे जाने हैं, मगरों मोटरसाइकिल आया तो लफाफा ही लफाफा खो के ही लै गए। किन्ने क बजे की गल है? 3:30 बजे की गल है। गरीब बंदे मेरा आदमी सिर ते नहीं गा, पैसा मेनू पै जूगा, दो जानिया नू अहीं देनदार नहीं गे, तीन बंदे ही पैसे तारन चले हाँ ते साडे कोल राह विच खोए गए, अहीं हरपलियां मुड़ के वापस गईयां, किसे तो 50 रुपये लेके पट्टी ब्रांच गईयां, ब्रांच जाके सारा नूं दस्सिया, सर कहिंदे थाने दरखास्त दो। ਕਿੰਨੇ ਪੈਸੇ ਸੀਗੇ? 34,000। ਤੇ ਕਿਹੜੀ ਜਗ੍ਹਾ ਤੋਂ ਤੁਹਾਡੇ ਤੋਂ ਲੁੱਟ ਹੋਈ ਆ? ਜਿੱਥੋਂ ਆ ਪੱਟੀ ਨੂੰ ਬੱਸਾਂ ਚੱਲਦੀਆਂ ਚੌਂਕ ਜੇ ਚੋਂ। ਕਿੰਨੇ ਜਾਣੇ ਸੀਗੇ ਲੁੱਟਣ ਵਾਲੇ? 3 ਜਾਣੇ ਸੀ, ਜਿਹਨੇ ਪੈਸੇ ਖੋਏ ਆ ਉਹਨੇ ਮੂੰਹ ਬੱਧਾ ਸੀ। ਤੇ ਦੂਜਿਆਂ ਨੇ ਮੂੰਹ ਨਹੀਂ ਬੱਧੇ? ਉਹਨਾਂ ਦਾ ਨਹੀਂ ਸਾਨੂੰ ਪਤਾ। ਜੇਕਰ ਸਾਹਮਣੇ ਆਉਂਦੇ ਪਛਾਣ ਸਕੋਗੇ? ਨਹੀਂ, ਮੈਂ ਪਛਾਣ ਨਹੀਂ ਸਕਦੀ ਜੀ, ਕਿਉਂਕਿ ਜਿਹਨੇ ਪੈਸੇ ਖੋਏ ਉਹਨਾਂ ਮੂੰਹ ਬੱਧੇ ਤੇ ਮੈਂ ਕਿਤਰਾ ਪਛਾਣੂਗੀ। ਮਗਰ ਭੱਜੇ ਅਸੀਂ ਤੇ ਅਸੀਂ ਲੋਕਾਂ ਨੂੰ ਕਿਹਾ ਵੀ ਵੀਰਾ ਸਾਡੇ ਤੋਂ ਸੈਂਟਰ ਵਾਲੀਆਂ ਦੇ ਪੈਸੇ ਆ, ਅਸੀਂ ਕਿੱਥੋਂ ਭਰਾਂਗੇ, ਜੋ ਉਹਨਾਂ ਦੇ ਮਗਰ ਜਾਇਓ ਮਗਰ ਜਾਇਓ, ਕੋਈ ਵੀ ਨਹੀਂ ਗਿਆ ਅਤੇ ਅਸੀਂ ਖੱਪ ਤੱਪ ਕੇ ਅਤੇ ਵਾਪਸ ਗਈਆਂ, ਫਿਰ ਕਿਸੇ ਤੋਂ 50 ਰੁਪਏ ਲੈ ਕੇ ਪੱਟੀ ਗਈਆਂ, ਸਰਾਂ ਨੂੰ ਜਾ ਕੇ ਦੱਸਿਆ, ਸਰ ਕਹਿੰਦੇ ਥਾਣੇ ਦਰਖਾਸਤ ਦਿਓ, ਥਾਣੇ ਦਰਖਾਸਤ ਦਿੱਤੀ ਆ। ਕੀ ਕਾਰਵਾਈ ਦੀ ਮੰਗ ਕਰਦੇ? ਅਸੀਂ ਇਹੋ ਕਹਿੰਦੇ ਕਿ ਸਾਡੇ ਕੋਲ ਪੈਸੇ ਜਿਹੜੇ ਖੋਏ ਗਏ ਅਸੀਂ ਨਹੀਂ ਤਾਰ ਸਕਦੇ, ਅਸੀਂ ਤਾਂ ਮਹਾਂ 8 ਦਿਨਾਂ ਦੀ ਕਿਸ਼ਤੀ ਕੱਢ ਕੇ ਤਾਰਦੇ, ਸਾਡਾ ਤਾਂ ਕਿ ਚਲ ਡੰਗੋ ਡੰਗ ਗਰੀਬ ਮਾਤੜ ਹਾਂ, ਅਸੀਂ ਤਾਂ ਆਪਦਾ ਮਹਾਂ ਟਾਈਮ ਪਾਸ ਕਰਦੇ ਹਾਂ। ਰੋਸ਼ਨ ਕੁਮਾਰ ਹੈ ਜੀ। ਕਿਹੜੀ ਕੰਪਨੀ 'ਚ ਕੰਮ ਕਰਦੇ? ਭਾਰਤ ਫਾਈਨਾਂਸ 'ਚ। ਅਤੇ ਅੱਜ ਜਿਹੜੀ ਆ ਲੁੱਟ ਖੋ ਹੋਈ ਆ ਬੀਬੀਆਂ ਦੇ ਨਾਲ, ਇਹ ਤੁਹਾਡੇ ਸੈਂਟਰ ਗਈਆਂ ਸੀਗਾ, ਉੱਥੋਂ ਤੁਹਾਨੂੰ ਭੇਜਿਆ ਗਿਆ ਹੈ? ਨਹੀਂ ਸਰ, ਮੈਂ ਇਹਨਾਂ ਕੋਲ ਕਿਸ਼ਤ ਕਰਨ ਆਉਣਾ ਵਾ ਅਤੇ ਇਹਨਾਂ ਨੇ ਮੈਨੂੰ ਫੋਨ ਲਾਇਆ ਸੀ ਅਤੇ ਮੈਂ ਉੱਧਰੋਂ ਆਇਆ। ਕਿੰਨੇ ਪੈਸਿਆਂ ਦੀ ਲੁੱਟ ਹੋਈ ਆ? ਇਹਨਾਂ ਕੋਲ 34,750 ਸੀਗੇ। ਸੰਬੰਧਿਤ ਦਰਖਾਸਤ ਦਿੱਤੀ ਇੱਥੇ? ਹਾਂਜੀ। ਕੀ ਕਾਰਵਾਈ ਦੀ ਮੰਗ ਕਰਦੇ? ਕਾਰਵਾਈ ਦੀ ਮੰਗ ਇਹੀ ਕਰਦਾ ਜਿਹੜੇ ਵੀ ਬੰਦੇ ਆ, ਮੈਨੂੰ ਇਸ ਤਰ੍ਹਾਂ ਲੱਗਦਾ ਜਿਵੇਂ ਪਿੰਡੋਂ ਹੀ ਕੋਈ ਛੂਲ ਲੱਗੀ ਹੈ ਇਹਨਾਂ ਨੂੰ, ਅਤੇ ਕੋਈ ਬੰਦੇ ਜਿਹੜੇ ਕੈਮਰੇ ਲੱਗੇ ਉਹ ਚੈੱਕ ਕਰਵਾਏ ਜਾਣ ਅਤੇ ਇਹਨਾਂ ਦੀ ਜੋ ਵੀ ਪੈਸੇ ਉਹ ਬੰਦੇ ਲੱਭੇ ਜਾਣ ਅਤੇ ਉਹਨਾਂ ਤੋਂ ਪੈਸੇ ਬਰਾਮਦ ਕੀਤੇ ਜਾਣ। ਜ਼ਿਕਰਯੋਗ ਹੈ ਕਿ ਥਾਣਾ ਭਿੱਖੀਵਿੰਡ ਵਿਖੇ ਦਰਖਾਸਤ ਦੇਣ ਪੁੱਜੀਆਂ ਦੋਵੇਂ ਪੀੜਤ ਔਰਤਾਂ ਪਾਸੋਂ ਪੁਲਿਸ ਵੱਲੋਂ ਪਹਿਲਾਂ ਕਰੀਬ 20 ਤੋਂ 25 ਮਿੰਟ ਤੱਕ ਪੁੱਛਗਿੱਛ ਕੀਤੀ ਗਈ ਅਤੇ ਫਿਰ ਬਾਹਰੋਂ ਥਾਣੇ ਦੇ ਸਾਹਮਣੇ ਦਰਖਾਸਤ ਟਾਈਪ ਕਰਵਾਉਣ ਲਈ ਕਿਹਾ ਗਿਆ, ਜਦਕਿ ਦਰਖਾਸਤ ਲਿਖਣਾ ਪੁਲਿਸ ਦਾ ਕੰਮ ਹੈ, ਪਰੰਤੂ ਪੀੜਤਾ ਵੱਲੋਂ ਦੁਹਾਈਆਂ ਦੇਣ ਤੋਂ ਬਾਅਦ ਜਦੋਂ ਦਰਖਾਸਤ ਦਰਜ ਕੀਤੀ ਗਈ ਤਾਂ ਉਸ ਤੋਂ ਕਰੀਬ 30 ਮਿੰਟ ਬਾਅਦ ਘਟਨਾ ਸਥਾਨ ਤੇ ਸੰਬੰਧਿਤ ਤਬਦੀਸ਼ੀ ਅਫਸਰ ਜਾਇਜ਼ਾ ਲੈਣ ਪੁੱਜੇ। ਉੱਥੇ ਹੀ ਜਦੋਂ ਸੰਬੰਧਿਤ ਤਬਦੀਸ਼ੀ ਅਫਸਰ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਨੇ ਪੱਖ ਦੇਣ ਤੋਂ ਸਾਫ ਇਨਕਾਰ ਕਰ ਦਿੱਤਾ। ਸਬਸਕ੍ਰਾਈਬ ਕਰੋ ਨਿਡਰ ਆਵਾਜ਼ ਟੀਵੀ ਨੂੰ ਤੇ ਤਾਜ਼ਾ ਵੀਡੀਓਜ਼ ਪਾਉਣ ਲਈ ਬੈਲ ਦਾ ਬਟਨ ਦਬਾਓ।